ਫਗਵਾੜਾ ਵਿਖੇ ਕਿਤੇ ਨਾ ਕਿਤੇ ਹਰ ਰੋਜ਼ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਹਨ ਅਤੇ ਚੋਰ ਬੜੀ ਹੀ ਹੁਸ਼ਿਆਰੀ ਨਾਲ ਚੋਰੀ ਕਰਕੇ ਸ਼ਰੇਆਮ ਭਰੇ ਬਾਜ਼ਾਰਾਂ ਵਿੱਚ ਹੱਥ ਸਾਫ਼ ਕਰਕੇ ਨਿਕਲ ਜਾਂਦੇ ਹਨ, ਪਰ ਫਗਵਾੜਾ ਦੀ ਪੁਲਿਸ ਕਿਤੇ ਨਾ ਕਿਤੇ ਸੁਸਤ ਦਿਖਾਈ ਦੇ ਰਹੀ ਹੈ। ਅਜਿਹਾ ਹੀ ਮਾਮਲਾ ਇੱਕ ਹਨੂੰਮਾਨਗੜ੍ਹੀ ਮੰਦਿਰ ਕੋਲ ਦੇਖਣ ਨੂੰ ਮਿਲਿਆ ਹੈ, ਜਦੋਂ ਜਗਜੀਤ ਸਿੰਘ ਸੋਹਲ ਆਪਣੀ ਮਾਤਾ ਨਾਲ ਇੱਕ ਚਿੱਟੀ ਐਕਟਿਵਾ 'ਤੇ ਹਨੂੰਮਾਨਗੜ੍ਹੀ ਕਿਸੇ ਦੇ ਭੋਗ 'ਤੇ ਆਇਆ ਸੀ। ਜਦੋਂ ਉਸਨੇ ਬਾਹਰ ਆ ਕੇ ਦੇਖਿਆ ਤਾਂ ਐਕਟਿਵਾ ਉਸ ਜਗ੍ਹਾ 'ਤੇ ਨਹੀਂ ਸੀ, ਪਰ ਇਹ ਸਾਰੀ ਚੋਰੀ ਦੀ ਘਟਨਾ ਸਾਹਮਣੇ ਲੱਗੇ ਦੁਕਾਨ ਦੇ CCTV ਕੈਮਰੇ ਵਿੱਚ ਕੈਦ ਹੋ ਗਈ। ਉਧਰੋਂ ਇਸ ਘਟਨਾ ਦੀ ਸਾਰੀ ਜਾਣਕਾਰੀ ਥਾਣਾ ਸਿਟੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਇਸ ਸੰਬੰਧੀ ਜਗਜੀਤ ਸਿੰਘ ਸੋਹਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਮੇਰੀ ਐਕਟਿਵਾ ਦਾ ਰੰਗ ਚਿੱਟਾ ਹੈ ਅਤੇ ਜਿਸਦਾ ਨੰਬਰ PB09594 ਹੈ। ਨਾਲ ਉਹਨਾਂ ਨੇ ਕਿਹਾ ਹੈ ਕਿ ਜਿਸ ਕਿਸੇ ਨੂੰ ਵੀ ਐਕਟਿਵਾ ਦਾ ਪਤਾ ਲੱਗਦਾ ਹੈ ਤਾਂ ਵੀਡੀਓ ਵਿੱਚ ਦਿੱਤੇ ਨੰਬਰ 'ਤੇ ਫੋਨ ਕਰ ਸਕਦੇ ਹੋ। ਮੇਰਾ ਨਾਮ ਜਗਜੀਤ ਸਿੰਘ, ਕੀ ਮਾਮਲਾ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਜੀ? ਮੈਂ ਇੱਥੇ ਕਿਰਿਆ ਦਾ ਪ੍ਰੋਗਰਾਮ ਸੀਗਾ ਹਨੂੰਮਾਨਗੜ੍ਹੀ, ਅਤੇ ਮੈਂ ਆਪਣੇ ਮਦਰ ਦੇ ਨਾਲ ਪਹੁੰਚਿਆ ਸੀਗਾ 2:30 ਵਜੇ, ਅਤੇ 2:30 ਵਜੇ ਕਿਰਿਆ ਦਾ ਪ੍ਰੋਗਰਾਮ ਦੇਖ ਕੀਤਾ। ਪੂਰੇ 3:30 ਵਜੇ ਜਦੋਂ ਮੈਂ ਬਾਹਰ ਆਇਆ, ਅਤੇ ਬਾਹਰ ਆਇਆ ਅਤੇ ਆਪਣੇ ਪਤੰਜਲੀ ਸ਼ੋਪ ਆ ਜਿੱਥੇ ਹਨੂੰਮਾਨਗੜ੍ਹੀ ਦੇ ਨਾਲ ਹੀ, ਅਤੇ ਉਹਦੇ ਸਾਹਮਣੇ ਸਕੂਟਰੀ ਖੜ੍ਹੀ ਸੀਗੀ ਆਪਣੀ, ਅਤੇ ਮੈਂ ਦੇਖਿਆ ਸਕੂਟਰੀ ਹੈ ਨਹੀਂ, ਅਤੇ ਸਕੂਟਰੀ ਹੈ ਨਹੀਂ ਸੀ ਤਾਂ ਮੈਂ ਸਾਹਮਣੇ ਦੇਖਿਆ, ਮੈਂ ਕਿਹਾ ਸ਼ਾਇਦ ਕੈਮਰਾ ਲੱਗਾ ਹੋਊਗਾ ਇੱਥੇ ਪਤੰਜਲੀਆਂ ਦੁਕਾਨ 'ਤੇ, ਅਤੇ ਕੈਮਰਾ ਲੱਗਾ ਸੀ ਅਤੇ ਇੱਥੇ ਫੋਟੋ 'ਚ ਦੇਖੀ। ਫੋਟੋ 'ਚ ਦੇ ਵਿੱਚ ਇਹਨਾਂ ਦੀ ਉਹ ਸਾਰਾ ਮਤਲਬ ਆਇਆ ਵੀ ਬੰਦੇ ਨੇ ਮਤਲਬ ਸਕੂਟਰੀ ਚੋਰੀ ਕੀਤੀ ਹੈ, ਅਤੇ ਉਹ ਤੋਂ ਬਾਅਦ ਫਿਰ ਮੈਂ ਆਪਣੇ ਭਾਜੀ ਨੂੰ, ਵੱਡੇ ਭਾਜੀ ਨੂੰ, ਸੋਨੂੰ ਭਾਜੀ ਨੂੰ ਬੁਲਾਇਆ ਸੀਗਾ, ਅਤੇ ਉਹ ਫਿਰ ਸਾਡੇ ਨਾਲ ਗਏ ਸੀਗੇ ਸਿਟੀ ਥਾਣੇ, ਅਤੇ ਉੱਥੇ ਜਾ ਕੇ ਕੰਪਲੇਂਟ ਕੀਤੀ ਹੈ, ਅਤੇ ਬਾਕੀ ਫਿਰ ਸੋਨੂੰ ਭਾਜੀ ਦੱਸਣਗੇ। ਕਿੰਨਾ ਨੰਬਰ ਐਕਟਿਵਾ ਤੁਹਾਡੇ? ਐਕਟਿਵਾ ਦਾ ਨੰਬਰ ਹੈਗਾ ਜੀ PB09Y 5941। ਕੋਈ ਫੋਨ ਨੰਬਰ ਦੇਣਾ ਚਾਹੁੰਦੇ ਆਪਣਾ ਉਹਦੇ ਵਿੱਚ? ਹਾਂਜੀ 7696288886। ਇਸ ਸੰਬੰਧੀ ਜਦੋਂ ਹਰਪ੍ਰੀਤ ਸਿੰਘ ਸੋਨੂੰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਫਗਵਾੜਾ ਦੇ SP ਮਨਦੀਪ ਸਿੰਘ ਦਾ ਦਿਲੋਂ ਧੰਨਵਾਦ ਕੀਤਾ, ਪਰ ਜਦੋਂ ਉਹ ਥਾਣਾ ਸਿਟੀ ਗਏ ਤਾਂ ਉਹਨਾਂ ਨੇ ਮੁਨਸ਼ੀ 'ਤੇ ਆਰੋਪ ਲਗਾਏ ਹਨ ਕਿ ਮੇਰੇ ਨਾਲ ਪੁਲਿਸ ਨੇ ਗਲਤ ਸ਼ਬਦਾਵਲੀ ਬੋਲੀ ਹੈ, ਅਤੇ ਨਾਲ ਉਹਨਾਂ ਨੇ ਮੰਗ ਕੀਤੀ ਹੈ ਕਿ ਇਸਦਾ ਜਲਦ ਕੋਈ ਹੱਲ ਕੀਤਾ ਜਾਵੇ। ਮਾਮਲਾ ਸਰ ਇਹ ਸੀ, ਜਗਜੀਤ ਭਾਜੀ ਦਾ ਮੈਨੂੰ ਫੋਨ ਆਇਆ ਵੀ ਮੈਂ ਹਨੂੰਮਾਨਗੜ੍ਹੀ ਕਿਸੇ ਦੀ ਰਸਮ ਪਗੜੀ 'ਤੇ ਆਇਆ ਸੀ, ਅਤੇ ਮੇਰੀ ਇੱਥੋਂ ਐਕਟਿਵਾ ਚੋਰੀ ਹੋ ਗਈ ਹੈ, ਅਤੇ ਮੈਂ CCTV ਫੁਟੇਜ ਆ ਪਤੰਜਲੀ ਦੀ ਸ਼ੋਪ 'ਤੇ ਮੈਂ ਦੇਖ ਰਿਹਾ, ਅਤੇ ਮੈਂ ਜਲਦੀ ਦਿਨ ਹੀ ਸਾਰਾ ਕੰਮ ਛੱਡ ਕੇ ਇੱਥੇ ਆਇਆ, ਤਾਂ ਅਸੀਂ ਤੁਰੰਤ ਉਸੇ ਵੇਲੇ 100 ਨੰਬਰ 'ਤੇ ਕਾਲ ਕੀਤੀ, ਔਰ ਮੈਂ SP ਸਾਹਿਬ ਦਾ, ਉਹਨਾਂ ਦੀ ਟੀਮ ਦਾ, ਜਿਹੜੀ SP ਆਫਿਸ ਬਹਿੰਦੀ ਹੈ ਉਸ ਟੀਮ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਨੇ ਉਸੇ ਵੇਲੇ ਮਤਲਬ ਸਾਰੇ ਪਾਸੇ ਵਾਇਰਲੈਸ ਕਰਵਾ ਦਿੱਤੀ, ਔਰ ਉਸੇ ਵੇਲੇ ਅਸੀਂ ਫਿਰ ਉਹਨਾਂ ਦੇ ਕਹਿਣ ਦੇ ਉੱਤੇ ਸਿਟੀ ਥਾਣੇ ਗਏ। ਉੱਥੋਂ ਵੀ ਅਸੀਂ ਲਾਈਵ ਹੋ ਕੇ ਮਤਲਬ ਇਹ ਗੱਲ ਕਹੀ ਵੀ ਜੇ ਕਿਸੇ ਵੀਰ ਭਾਈ ਨੂੰ ਇਹ ਨੰਬਰ ਦਿਸੇ ਤਾਂ ਪਲੀਜ਼ ਇਹ 'ਤੇ ਧਿਆਨ ਰੱਖਿਓ। ਔਰ ਇਹਦੇ ਵਿੱਚ ਮੈਂ ਤੁਹਾਨੂੰ ਮਨੋ ਜੀ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਜਿਹੜੀ SP ਸਾਹਿਬ ਦੀ ਉੱਥੇ ਟੀਮ ਬੈਠੀ, ਉਹਨਾਂ ਨੇ ਮਿੰਟੋ ਮਿੰਟ ਹੀ ਸਾਰਾ ਕਾਰਵਾਈ ਕਰ ਦਿੱਤੀ। ਤਕਰੀਬਨ 1.25 ਘੰਟਾ ਅਸੀਂ ਇੱਥੇ ਸਿਟੀ ਥਾਣੇ ਖੜ੍ਹੇ ਰਹੇ, ਕੋਈ ਸਾਨੂੰ ਕਿੱਧਰ ਨੂੰ ਤੋਰੀ ਜਾਵੇ, ਕੋਈ ਕਿੱਧਰ ਨੂੰ ਤੋਰੀ ਜਾਵੇ, ਹਰ ਹੰਭ ਕੇ ਅਸੀਂ ਬੈਠ ਗਏ ਉੱਥੇ। ਉਹ ਕਹਿੰਦੇ ਜੀ ਹੁਣ ਫਲਾਨੇ ਕਮਰੇ 'ਚ ਜਾਓ, ਮੈਂ ਕਿਹਾ ਜੀ ਇੱਕ ਵਾਰੀ ਕਨਫਰਮ ਕਰ ਦਿਓ ਵੀ 1.25 ਘੰਟਾ ਤਾਂ ਸਾਨੂੰ ਅੱਗੇ ਹੋ ਗਿਆ, ਅਤੇ ਕੀ ਚੱਕਰ ਹੈ? ਕਹਿੰਦੇ ਤੁਸੀਂ ਤਾਂ ਇੱਦਾਂ ਕਹਿੰਦੇ ਆ, ਸ਼ਾਮ ਸਿੰਘ ਜੀ ਉੱਥੇ ਸੀਗੇ ਮੁਨਸ਼ੀ ਦੇ ਕਮਰੇ ਵਿੱਚ, ਆਈ ਡੋਂਟ ਨੋ ਉਹ ਮਤਲਬ ਕੀ ਪੁੱਛਦੇ ਨੇ, ਸ਼ਾਮ ਸਿੰਘ ਜੀ ਸੀਗੇ, ਉਹ ਮੈਨੂੰ ਕਹਿੰਦੇ ਵੀ ਇਹ ਤੁਸੀਂ ਤਾਂ ਇੱਦਾਂ ਗੱਲ ਕਹਿੰਦੇ ਜਿੱਦਾਂ ਤੁਹਾਡੀ ਸਕੂਟੀ ਪੁਲਿਸ ਨੇ ਚੋਰੀ ਕੀਤੀ ਹੁੰਦੀ ਹੈ। ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਇਹ ਤੁਸੀਂ ਕੀ ਗੱਲਾਂ ਕਰਨ ਡਏ ਆ, ਅਤੇ SP ਸਾਹਿਬ ਦੀ ਉੱਥੇ ਜਿਹੜੀ ਟੀਮ ਬੈਠੀ ਉਹ ਇੰਨੀ ਬਾਖੂਬੀ ਇਹ ਸਾਰਾ ਰੋਲ ਨਿਭਾ ਰਹੀ ਆ, ਅਤੇ ਇਹ ਇਹਨਾਂ ਦਾ ਹਾਲ ਆ। ਫਿਰ SP ਸਾਹਿਬ ਦੀ ਮੈਨੂੰ ਕਾਲ ਆਈ, ਉਹਨਾਂ ਨੇ ਤੁਰੰਤ ਕਿਹਾ ਵੀ ਕੀ ਕਾਰਵਾਈ ਹੋਈ, ਮੈਂ ਕਿਹਾ ਜੀ ਆਹ ਹੋਈ ਆ। ਉਹਨਾਂ ਨੇ ਫਿਰ ਉਹਨਾਂ ਨੇ ਉੱਥੇ ਕਾਲ ਕਰਕੇ ਕਿਹਾ ਵੀ ਦਵਾ ਦਵ ਇਹ ਮੇਰੇ ਕੋਲ ਇਹ ਸਾਰਾ ਕੇਸ ਭੇਜੋ, ਮੈਂ ਇਹਨੂੰ ਆਪਣੇ ਹੈਂਡਲ 'ਤੇ ਮਤਲਬ ਸਾਰਾ ਇਹਨੂੰ ਕਵਰ ਕਰਦਾ ਵੀ ਕੀ ਹੈਗਾ ਕੀ। ਸੋ ਮੇਰੀ ਇਹ ਬੇਨਤੀ ਆ, ਜਿੱਥੇ SP ਸਾਹਿਬ ਤੁਸੀਂ ਬਾਖੂਬੀ ਇੱਥੇ ਮਤਲਬ ਇਹ ਸਾਰਾ ਰੋਲ ਨਿਭਾ ਰਹੇ ਹੋ, ਅਤੇ ਇਹ ਬਾਕੀ ਵੀ ਆਪਣੀ ਜੋ ਇੱਥੇ ਤੁਹਾਡੇ ਥਾਣਾ ਸਿਟੀ ਦੀ ਟੀਮ ਹੈਗੀ ਉਹਨਾਂ ਨੂੰ ਵੀ ਪਲੀਜ਼ ਤੁਸੀਂ ਥੋੜ੍ਹਾ ਜਿਹਾ ਕਰੋ ਵੀ ਜੇ ਕੋਈ ਆਉਂਦਾ ਆ, ਕੋਈ ਦੁਖੀ ਹੋ ਕੇ ਤੁਹਾਡੇ ਕੋਲ ਆਉਂਦਾ ਇੰਨੀ ਧੁੱਪ ਦੇ ਵਿੱਚ ਆਉਂਦਾ, ਚਲੋ ਪਾਣੀ ਤਾਂ ਕਿਸੇ ਨੇ ਕੀ ਪੁੱਛਣਾ, ਤੁਸੀਂ ਮਤਲਬ ਅਗਲੇ ਨੂੰ ਝਾੜ ਪਾਉਂਦੇ ਹੋ, ਮਤਲਬ ਪਲੀਜ਼ ਇਸ ਗੱਲ ਬਾਰੇ ਜ਼ਰੂਰ ਗੌਰ ਦਿਓ। ਥੈਂਕ ਯੂ। ਫਗਵਾੜਾ ਤੋਂ ਮਨੂ ਚਾਵਲਾ ਦੀ ਰਿਪੋਰਟ। ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰੋ। ਸਾਂਝੇ ਕਿਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲਿਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ TV।